ਕਿੱਦਾਂ ਆਇਲਸ ਸਕੋਰ ਕਰੈਕ ਕਰ ਸਕਦੇ ਆ, ਕੀ ਰਾਜ ਨੇ ਹੈ ਨਾ, ਕਿੱਦਾਂ ਬੱਚਾ ਨਹੀਂ ਕਰ ਪਾਉਂਦਾ ਹੈ ਨਾ। 5.5 ਬੈਂਡ ਆਏ। ਜਦੋਂ ਇੱਥੇ ਦੂਜੀ ਵਾਰ ਜਦੋਂ ਮੈਂ ਬੈਂਡ ਆਏ, ਮੈਂ ਕਿਹਾ ਛੱਡ ਪਰਾਂ, ਆਪਾਂ ਨਿਊਜ਼ੀਲੈਂਡ ਦਾ ਟਰਾਈ ਕਰਦੇ ਹਾਂ। 5.5 ਲੱਗ ਜਾਂਦਾ ਸੀ ਨਿਊਜ਼ੀਲੈਂਡ। ਫਿਰ ਉਸ ਤੋਂ ਬਾਅਦ ਮੈਂ ਪਹਿਲਾ ਜਿਹੜਾ ਪੇਪਰ ਦਿੱਲੀ ਦਿੱਤਾ ਸੀ, ਦੂਜਾ ਬਠਿੰਡੇ ਦਿੱਤਾ ਸੀ, ਤੀਜਾ ਮੈਂ ਦਿੱਤਾ ਸੀ ਆਪਦਾ ਲੁਧਿਆਣੇ। ਉਸ ਤੋਂ ਅੱਜ ਆਪਣਾ ਆਇਲਸ ਤੱਕ ਜਾਵਾਂ ਨਾ। ਜਦੋਂ ਤੱਕ ਇਹ ਵੀਡੀਓ ਤੁਹਾਡੇ ਕੋਲੇ ਪਹੁੰਚੂ ਉਦੋਂ ਤੱਕ ਤਾਂ ਮੈਂ ਰਿਜ਼ਲਟ ਆ ਜੂ। ਰਿਜ਼ਲਟ ਆ ਕੇ ਆਪਦੀ ਆਵਾਜ਼ ਰਿਕਾਰਡ ਕਰੋ ਹੈ ਨਾ ਜਦੋਂ ਸਪੀਕਿੰਗ ਕਰਦੇ ਹੋ। ਹਾਂਜੀ, ਕਹਿੰਦੇ ਹੁੰਦੇ ਨੇ ਪਾਣੀ ਬਿਨਾ ਪੱਤ ਨਹੀਂ ਤੇ ਗੁਰੂ ਬਿਨਾ ਗਤ ਨਹੀਂ, ਹੈ ਨਾ। ਸੱਚੀ ਕਹਾਣੀ ਹੁੰਦੀ ਹੈ ਇਹ, ਸੱਚੀ ਗੱਲ ਆ ਕਿਸੇ ਦੀ ਕਹੀ। ਤੁਹਾਨੂੰ ਦੁਨਿਆਵੀ ਗੁਰੂ ਜ਼ਰੂਰ ਮਿਲਦੇ ਹੁੰਦੇ ਨੇ। ਤੁਹਾਡੀ ਮਾਂ ਹੋਵੇ, ਭੈਣ ਹੋਵੇ, ਤੁਹਾਡਾ ਭਰਾ ਹੋਵੇ, ਤੁਹਾਡਾ ਕੋਈ ਟੀਚਰ ਹੋਵੇ, ਕੋਈ ਵੀ ਹੋ ਸਕਦਾ ਜਿਹੜਾ ਤੁਹਾਨੂੰ ਰਾਹ ਦਿੰਦਾ। ਆਪਾਂ ਹਨੂੰਮਾਨ ਜੀ ਦੀ ਕਹਾਣੀ ਸੁਣੀ ਹਨ ਵੀ ਕਿੱਦਾਂ ਉਹਨਾਂ ਨੂੰ ਗੁਰੂ ਦੱਸਦਾ, ਉਹਨਾਂ ਨੂੰ ਉਹਦੀ ਐਬਿਲਿਟੀ ਦਾ ਪਤਾ ਲੱਗਦਾ ਨਾ। ਸੋ ਇੱਦਾਂ ਹੀ ਹੁੰਦਾ। ਕਹਾਣੀ ਸੱਚ ਜਾਂ ਝੂਠ ਦੀ ਗੱਲ ਨਹੀਂ, ਕਹਾਣੀ ਆ ਵੀ ਸਿੱਖਿਆ ਇਹ ਮਿਲਦੀ ਹੈ ਕਿ ਆਪਾਂ ਨੂੰ ਜਦੋਂ ਕੋਈ ਦੱਸਦਾ ਨਾ ਆਪਦੀ ਐਬਿਲਿਟੀ ਦਾ, ਆਪਾਂ ਨੂੰ ਉਦੋਂ ਅਹਿਸਾਸ ਹੁੰਦਾ ਵੀ ਹਾਂ। ਕਈ ਵਾਰੀ ਆਪਾਂ ਗਲਤ ਹੁੰਦੇ, ਆਪਾਂ ਨੂੰ ਕੋਈ ਦੱਸਦਾ, ਫਿਰ ਆਪਾਂ ਨੂੰ ਅਹਿਸਾਸ ਹੁੰਦਾ ਨਾ। ਕਈ ਵਾਰੀ ਆਪਣੇ 'ਚ ਬਹੁਤ ਕੁਛ ਹੁੰਦਾ। ਅੱਜ ਮੈਂ ਦੱਸੂਗਾ 2 ਪੜਾਅ ਨੇ ਇਹਦੇ ਸਾਰੀ ਵੀਡੀਓ ਦੇ ਵੀ ਕਿੱਦਾਂ ਮੈਂ ਆਇਲਸ ਕੀਤੀ ਸੀ 4.5 ਬੈਂਡ ਤੋਂ 6.5 ਤੱਕ ਪਹੁੰਚਿਆ, ਅਤੇ ਉਹ ਤੋਂ ਬਾਅਦ ਮੈਂ ਇੱਥੇ ਆ ਕੇ ਵੀ ਆਇਲਸ ਕੀਤੀ ਆ, ਉਹਦੀ ਵੀਡੀਓ ਵਿੱਚ ਪਾਊਂਗਾ ਕਿਉਂ ਕੀਤੀ ਇੱਥੇ ਆ ਕੇ, ਅਤੇ ਮੈਂ ਆਪਦੇ ਗੁਰੂ ਨੂੰ ਕਿੱਦਾਂ ਮਿਲਿਆ, ਕਿੱਦਾਂ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਨਾ। ਚਲੋ ਜੀ ਕਰਦੇ ਹਾਂ ਸਟਾਰਟ। ਪਹਿਲਾਂ ਵਾਲੀ ਵੀਡੀਓ ਇੱਥੇ ਬਹਿ ਕੇ ਬਣਾਈ ਹੈ ਨਾ, ਬੜੀ ਵਾਇਰਲ ਹੋਈ ਆ। ਕੋਈ ਕਹਿੰਦੇ ਬੜਾ ਮਾਸੂਮ ਜਾ ਹੋ ਕੇ ਬੈਠੇ ਆ, ਕਈ ਕਹਿੰਦੇ ਬਹੁਤ ਵਧੀਆ ਲੱਗਿਆ ਵੀ ਤੂੰ ਉਹਦਾ ਐਕਸਪੀਰੀਅੰਸ ਦੱਸਿਆ ਨਾ, ਉਹ ਵਾਜ਼ ਮਾਈ ਫਸਟ ਮੰਥ ਵਾਲੀ। ਕੋਈ ਕਹਿੰਦਾ ਵੀ ਡਿਫਰੈਂਟ ਸੀ। ਕੋਈ ਕਹਿੰਦਾ ਗੱਪ ਮਾਰਦਾ। ਨਾਲੇ ਫੋਟੋਆਂ ਲਾਈਆਂ ਇਹਦੇ 'ਚ ਵੀ, ਫੋਟੋਆਂ ਨਾਲ ਲਾਊਂਗਾ ਕਿਉਂਕਿ ਫੋਟੋਆਂ ਖਿੱਚਣ ਦਾ ਬੜਾ ਕਰੇਜ਼ ਸੀ ਮੈਨੂੰ ਸ਼ੁਰੂ ਤੋਂ। ਸਾਰੀਆਂ ਯਾਦਾਂ ਦੇਖੋ ਅੱਜ ਮੈਂ ਸਾਂਭ ਕੇ ਰੱਖ ਲਈਆਂ, ਮੈਨੂੰ ਵਧੀਆ ਲੱਗਦੀਆਂ ਹੁਣ ਦੇਖਣੀਆਂ। ਲਓ ਜੀ ਸਟਾਰਟ ਕਰਦੇ ਹਾਂ। 2015 ਦੇ ਵਿੱਚ ਮੈਂ ਵਿਸਾਖੀ 'ਤੇ ਗਿਆ ਸੀ। ਵਿਸਾਖੀ 'ਤੇ ਉੱਥੇ ਮੈਂ ਸਰ ਨੂੰ ਮਿਲਿਆ ਆਪਦੇ ਨੂੰ। ਉੱਥੇ ਨਿੱਕਾ ਜਿਹਾ ਇੰਸਟੀਚਿਊਟ ਸੀ, ਮੈਂ ਸਪੀਕਿੰਗ ਕਰਨ ਗਿਆ ਸੀ। ਬਾਏ ਦਾ ਵੇ ਮੇਰੇ ਭੂਆ ਦਾ ਮੁੰਡਾ ਉੱਥੇ ਲੈ ਗਿਆ ਮੈਨੂੰ ਸਪੀਕਿੰਗ ਕਰਨ। ਮੇਰਾ ਮਨ ਤਾਂ ਨਹੀਂ ਸੀਗਾ ਵੀ ਜਾਵਾਂ, ਮੈਂ ਧੱਕੇ ਨਾਲ ਲੈ ਗਿਆ। ਉਹ ਕਹਿੰਦਾ ਸਪੀਕਿੰਗ ਕਰਨੀ ਆ, ਮੈਂ ਕਿਹਾ ਹਾਂ। ਚਲੋ ਜੀ ਮੈਂ ਅੰਦਰ ਗਿਆ, ਸਰ ਨੂੰ ਮਿਲਿਆ ਨਾ। ਪਹਿਲੀ ਵਾਰ ਦੇਖਿਆ ਵਿਕਾਸ ਸ਼ਰਮਾ ਜੀ ਨਾਮ ਉਹਨਾਂ ਦਾ, ਅਤੇ ਉਹਨਾਂ ਨੇ ਬਹੁਤ ਕੁਛ ਮੈਨੂੰ ਸਿਖਾਇਆ ਹੈ ਨਾ, ਜਿਹੜਾ ਮੈਂ ਆਪਦੇ 25-26 ਸਾਲਾਂ 'ਚ ਉਦੋਂ ਸਿੱਖ ਨਹੀਂ ਸਕਿਆ। ਪਿਛਲੇ 10ਵੀਂ ਮਤਲਬ ਕਿ ਆਲਮੋਸਟ MA ਕਰੀ ਬੈਠਾ ਸੀ, ਉਨੀ ਇੰਗਲਿਸ਼ ਮੈਂ ਸਿੱਖ ਨਹੀਂ ਸਕਿਆ ਕਿਉਂਕਿ ਆਪਾਂ ਨੂੰ ਸਹੀ ਤਰੀਕੇ ਨਾਲ ਨਹੀਂ ਸਿਖਾਇਆ ਜਾਂਦਾ ਕਿਤੇ ਨਾ ਕਿਤੇ। ਲਓ ਜੀ ਮੈਂ ਉੱਥੇ ਪਹੁੰਚਿਆ ਅਤੇ ਮੈਨੂੰ ਕੋਈ ਐਡੀ ਗੱਲਬਾਤ ਨਹੀਂ। ਮੈਂ ਕਿਹਾ ਯਾਰ ਆਪਣਾ ਕੋਈ ਮੂਡ ਨਹੀਂ ਸੀ, ਮੈਂ ਘਰੇ ਆ ਗਿਆ। ਉਹ ਤੋਂ ਬਾਅਦ ਅਤੇ ਮੈਂ MA ਕਰ ਰਿਹਾ ਸੀ, ਅਤੇ ਉਹੀ ਦੁਪਹਿਰੇ ਸੁੱਤਾ ਰਹਿੰਦਾ। ਅਤੇ ਇੱਕ ਦਿਨ ਮੈਨੂੰ ਮੇਰੇ ਭੂਆ ਦੇ ਮੁੰਡੇ ਦਾ ਫੋਨ ਆਇਆ, ਕਹਿੰਦਾ ਜਾਣਾ ਨਹੀਂ ਫਿਰ ਸਪੀਕਿੰਗ ਕਰਨ। ਮੈਂ ਕਿਹਾ ਨਹੀਂ। ਕਹਿੰਦਾ ਵੀ ਸਰ ਨੇ ਵੀ ਇਹੀ ਕਿਹਾ ਹੋਇਆ ਨਾ ਵੀ ਸਾਉਣ ਜੋਗਾ ਹੀ ਆ ਤੂੰ, ਵੀ ਖੁਸ਼। ਉਹ ਗੱਲ ਮੇਰੀ ਬੜੀ ਦਿਲ 'ਤੇ ਲੱਗੀ ਵੀ ਯਾਰ ਮੈਨੂੰ ਸਰ ਨੇ ਇੱਦਾਂ ਕਿਹਾ ਵੀ ਤੂੰ ਸਾਉਣ ਜੋਗੀ ਤੋਂ ਕੁਛ ਹੁੰਦਾ ਨਹੀਂ। ਮੈਂ ਉਹਦੀ ਸਪੀਕਿੰਗ ਕਰਨੀ ਸਟਾਰਟ ਕਰਤੀ ਨਾ। ਚਲੋ ਜੀ ਪਹਿਲੇ ਦਿਨ ਦਾ ਮੇਰਾ ਲੈਸਨ ਸੀਗਾ ਦਿਸ ਦੀਜ਼ ਦੋਜ਼ ਦੈਟ, ਇੱਦਾਂ ਦਾ ਲੈਸਨ ਸੀਗਾ ਪਹਿਲੇ ਦਿਨ ਦਾ। 4 ਮੁੰਡੇ 'ਚ ਅਸੀਂ, ਅਤੇ ਮੈਨੂੰ ਪਹਿਲੀ ਵਾਰੀ ਸਮਝ ਆ ਗਿਆ। ਉਸ ਦਿਨ ਸਰ ਨੇ ਕਿਹਾ ਸੀ, ਕਹਿੰਦਾ ਵੀ ਤੂੰ ਨਲਾਇਕ ਨਹੀਂ, ਕਹਿੰਦਾ ਥੋੜ੍ਹਾ ਜਿਹਾ ਵੀਕ ਆ, ਕਹਿੰਦਾ ਤੈਨੂੰ ਵੀਕ ਨੂੰ ਠੀਕ ਕੀਤਾ ਜਾ ਸਕਦਾ, ਇਹਦਾ ਹੱਲ ਹੋ ਸਕਦਾ। ਉਹਨਾਂ ਦਿਨਾਂ 'ਚ ਮੇਰੀ ਸਪਲੀ ਵੀ ਆਈ ਹੋਈ ਸੀ BA 'ਚੋਂ। BA ਮੈਂ ਕਰਕੇ ਹਟਿਆ ਸੀ, MA 'ਚ ਦਾਖਲਾ ਲਿਆ ਸੀ ਜੀ। MA 'ਚ ਮਤਲਬ ਮੈਂ ਓਪਨ ਰਾਹੀਂ ਕਰ ਰਿਹਾ ਸੀ, ਹਿੰਦੀ 'ਚ ਨਹੀਂ, ਹਿੰਦੀ 'ਚ ਇਗਨੋ ਇੰਦਰਾ ਗਾਂਧੀ ਨੈਸ਼ਨਲ ਓਪਨ ਯੂਨੀਵਰਸਿਟੀ 'ਚੋਂ ਕਰ ਰਿਹਾ ਸੀ। ਸੋ ਕਿਉਂਕਿ ਇੰਗਲਿਸ਼ ਬਹੁਤ ਵੀਕ ਸੀ। ਹੁਣ ਦੇਖ ਲਓ ਮੈਨੂੰ 25 ਕੁ ਨੰਬਰ ਆਏ ਸੀ ਇੰਗਲਿਸ਼ 'ਚੋਂ BA ਫਾਈਨਲ ਈਅਰ 'ਚੋਂ। ਜਦੋਂ ਮੈਂ ਉੱਥੇ ਗਿਆ ਉਹਨਾਂ ਨੇ ਮੇਰੇ ਤੇ ਕੰਮ ਕਰਨਾ ਸਟਾਰਟ ਕੀਤਾ। ਕੰਮ ਕਰਨਾ ਮਤਲਬ ਮੈਨੂੰ ਦੱਸਿਆ ਵੀ ਆਹ, ਮੈਨੂੰ ABC ਤੋਂ ਸਟਾਰਟ ਕੀਤਾ। ਸੋ ਯਕੀਨ ਨਹੀਂ ਮੰਨਣਾ, ABC ਤੋਂ ਮੈਨੂੰ ਸਟਾਰਟ ਕੀਤਾ ਵੀ ਤੂੰ ਇੱਦਾਂ ਇੰਗਲਿਸ਼ ਸਿੱਖਣਾ। ਫਿਰ ਉਹਨਾਂ ਨੇ ਇਕੱਲੇ ਮੈਨੂੰ ਟੈਂਸ ਸਿਖਾਏ। ਟੈਂਸ ਉਹ ਨਹੀਂ ਹੈਗੇ ਕਰਦਾ ਆਪਦੇ ਤਰੀਕੇ ਨਾਲ ਹੈ ਨਾ, ਜਿਹੜੇ ਅੱਜ ਤੱਕ ਨਹੀਂ ਮੈਨੂੰ ਭੁੱਲੇ। ਅੱਜ ਤੱਕ ਰਾਵਣ ਵੀ ਕਹਿੰਦੀ ਹੁੰਦੀ ਵੀ ਤੁਹਾਡੀ ਗ੍ਰਾਮਰ ਬੜੀ ਸੜੀ ਹੈ, ਟੈਂਸ ਬੜੇ ਵੀ ਸਹੀ ਬੋਲਦੇ ਤੁਸੀਂ। ਉਹਦਾ ਕਾਰਨ ਆ ਕਿਉਂਕਿ ਮੈਨੂੰ ਜਿਹੜੀਆਂ ਆਪਣੇ ਆਸੇ ਪਾਸੇ ਐਗਜ਼ਾਮਪਲ ਆ ਉਹਨਾਂ ਤੋਂ ਸਿੱਖਿਆ ਸੀ ਮੈਂ, ਅਤੇ ਬੜੇ ਸੋਹਣੇ ਵੀ ਤਰੀਕੇ ਨਾਲ ਸਿਖਾਇਆ ਸਰ ਨੇ। ਸਰ ਦਾ ਅਹਿਸਾਨ ਆ। ਸਰ ਨੂੰ ਵੀ ਜਲਦੀ ਆਪਾਂ ਇਸ ਚੈਨਲ 'ਤੇ ਲੈ ਕੇ ਆਵਾਂਗੇ, ਕਿੱਦਾਂ ਆਇਲਸ ਸਕੋਰ ਕਰੈਕ ਕਰ ਸਕਦੇ ਹਾਂ, ਕੀ ਰਾਜ ਨੇ ਹੈ ਨਾ, ਕਿੱਦਾਂ ਬੱਚਾ ਨਹੀਂ ਕਰ ਪਾਉਂਦਾ ਹੈ ਨਾ, ਉਹ ਗੱਲਾਂ ਬਾਤਾਂ ਆਪਾਂ ਜ਼ਰੂਰ ਕਰਾਂਗੇ। ਚਲੋ ਜੀ ਟੌਪਿਕ 'ਤੇ ਆਉਂਦੇ ਹਾਂ। ਉੱਥੇ ਜੀ ਮੈਂ ਪਹੁੰਚਿਆ ਸੀ ਅਪ੍ਰੈਲ 2015 ਦੇ ਵਿੱਚ ਨਾ। ਅਪ੍ਰੈਲ, ਮਈ, ਜੂਨ, ਜੁਲਾਈ 4 ਮਹੀਨਿਆਂ 'ਚ ਮੈਨੂੰ ਸਪੀਕਿੰਗ ਬੜੀ ਸੋਹਣੀ ਆਉਣ ਲੱਗ ਗਈ। ਅਤੇ ਸਰ ਨੇ ਵੈਸੇ ਹੀ ਕਹਿਤਾ, ਕਹਿੰਦਾ ਇੱਕ ਦਿਨ ਕਹਿੰਦਾ ਤੂੰ ਐਂ ਕਰ ਆਇਲਸ ਵਾਲਿਆਂ ਨਾਲ ਬਹਿ ਕੇ ਕਹਿੰਦਾ ਲਿਸਨਿੰਗ ਕਰਕੇ ਦੇਖ। ਅਤੇ ਕਿਉਂਕਿ ਇਹ ਮੈਥਡ ਹੀ ਹੁੰਦੇ ਨੇ। ਜਿਹੜਾ ਬੱਚਾ ਹੁੰਦਾ ਨਾ ਅਕਸਰ ਆਪਾਂ ਜ਼ਿਆਦਾਤਰ ਆਪਾਂ ਬੋਲਦੇ ਨਹੀਂ ਹੈਗੇ ਇੰਗਲਿਸ਼, ਸੁਣਦੇ ਨਹੀਂ ਹੈਗੇ, ਅਤੇ ਫਿਰ ਕਹਿੰਦੇ ਆ ਵੀ ਆਪਾਂ ਨੂੰ ਇੰਗਲਿਸ਼ ਆਉਣ ਲੱਗ ਜਾਏ ਨਾ। ਅੱਜ ਕੱਲ੍ਹ ਮੈਂ ਪੰਜਾਬੀ ਬੋਲਦਾ, ਮੈਂ ਕੁਛ ਪ੍ਰਮੋਟ ਨਹੀਂ ਕਰ ਰਿਹਾ ਇੰਗਲਿਸ਼ ਨੂੰ, ਪਰ ਦੱਸਦਾ ਵੀ ਜਿਹੜੇ ਬੱਚੇ ਫਸੇ ਬੈਠੇ ਨੇ ਜਿਨ੍ਹਾਂ ਨੂੰ ਆਇਲਸ ਨਹੀਂ ਆਉਂਦੀ, ਜਾਂ ਵੀ ਕਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਪਤਾ ਨਹੀਂ ਹੈ ਨਾ।
ਬੱਚੇ ਦੇ ਛੋਟੇ ਹੁੰਦੇ ਦੇ ਆਸੇ-ਪਾਸੇ ਪੰਜਾਬੀ ਬੋਲੀ ਜਾਂਦੀ ਹੈ, ਜਦੋਂ ਬੱਚਾ ਨਹੀਂ ਬੋਲਣ ਸਿੱਖਦਾ ਫਿਰ ਉਹ ਪੰਜਾਬੀ ਬੋਲਣ ਲੱਗ ਜਾਂਦਾ। ਜੇ ਮਰਾਠੀ ਬੱਚਾ, ਮਰਾਠੀ ਮਾਂ ਬੋਲਦੀ ਹੈ ਆਸੇ-ਪਾਸੇ, ਮਰਾਠੀ ਬੋਲਦਾ, ਕਿਉਂ? ਕਿਉਂਕਿ ਬੱਚਾ ਸੁਣਦਾ ਰਹਿੰਦਾ ਸਾਰਾ ਦਿਨ। ਸੋ ਆਪਾਂ ਪਹਿਲਾਂ ਸੁਣਨ ਦੀ ਆਦਤ ਪਾਈ ਇੰਗਲਿਸ਼। ਸੋ ਮਾਹੌਲ ਬਣਾਇਆ ਸੀ ਸਰ ਨੇ ਇੰਸਟੀਚਿਊਟ ਦੇ ਵਿੱਚ ਵੀ ਇੱਕ ਤਾਂ ਹਿੰਦੀ ਬੋਲਣੀ ਆ। ਉਹਦਾ ਕਾਰਨ ਇਹ ਨਹੀਂ ਸੀ ਵੀ ਪੰਜਾਬੀ ਤੋਂ ਹੇਠ ਸੀਗੀ। ਪੰਜਾਬੀ ਆਪਣੇ ਵੋਕਲ ਬੜੇ ਉੱਚੇ ਹੁੰਦੇ ਨੇ, ਹਿੰਦੀ ਨਾਲ ਥੋੜ੍ਹੇ ਜਿਹੇ ਆਪਾਂ ਨੂੰ ਪੰਜਾਬੀਆਂ ਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਵੀ ਆਪਾਂ ਹਿੰਦੀ ਫਿਰ ਹੌਲੀ ਬੋਲਣ ਲੱਗ ਜਾਂਦੇ, ਥੋੜ੍ਹੀ ਆਵਾਜ਼ ਹੌਲੀ ਹੋ ਜਾਂਦੀ ਆਪਣੀ ਜਿਹੜੀ ਫਲੂਐਂਸੀ ਜੋ ਵੀ ਹੁੰਦੀ ਹੈ ਉਹ ਸੈੱਟ ਹੋ ਜਾਂਦੀ ਹੈ ਹੌਲੀ ਹੌਲੀ। ਅਤੇ ਜਿਹੜਾ ਵੀ ਪੰਜਾਬੀ ਬੋਲਦਾ ਸੀ ਉਹਨੂੰ 10 ਰੁਪਏ ਜੁਰਮਾਨਾ ਸੀ ਨਾ, ਜਾਂ ਕੋਈ ਹੋਰ ਲੈਂਗੁਏਜ ਉੱਥੇ ਇੰਗਲਿਸ਼ 'ਚ ਹੀ ਬੋਲਣਾ ਪੈਂਦਾ ਸੀ ਔਖੇ ਸੌਖੇ। ਸੋ ਮਾਹੌਲ ਕ੍ਰੀਏਟ ਕਰਤਾ ਸੀ। ਸੋ ਉਹ ਗੱਲਾਂ ਉੱਥੇ ਰਹਿ ਗਈਆਂ ਜੀ। ਇੱਕ ਦਿਨ ਮੈਨੂੰ ਸਰ ਨੇ ਕਹਿੰਦਾ ਲਿਸਨਿੰਗ, ਕਹਿੰਦਾ ਤੂੰ ਲਿਸਨਿੰਗ ਕਰ ਲਾ। ਅਤੇ ਮੈਨੂੰ 6.5 ਬੈਂਡ ਆਏ ਹੈ ਨਾ ਲਿਸਨਿੰਗ ਦੇ ਵਿੱਚੋਂ। ਸਰ ਕਹਿੰਦਾ ਤੂੰ ਐਂ ਕਰ, ਕਿਉਂ ਨਾ ਤੂੰ ਯਾਰ, ਕਹਿੰਦਾ ਆਇਲਸ ਕਰ ਲਾ। ਅਤੇ ਮੇਰਾ ਕੋਈ ਪਲਾਨ ਨਹੀਂ ਸੀ। ਮੈਂ ਕਿਹਾ ਚੱਲ ਦੇਖਦੇ ਹਾਂ ਨਾ ਆਪਾਂ। ਅੱਜ ਉਹਨਾਂ ਲਈ ਵੀ ਵੀਡੀਓ ਹੈ ਜਿਹੜੇ ਕਹਿੰਦੇ ਨੇ ਅਸੀਂ ਇੱਕ ਵਾਰੀ ਆਇਲਸ ਕਰ ਲਈ ਨਾ, ਮੈਂ 3 ਵਾਰੀ ਕੀਤੀ ਸੀ। ਸੋ 4.5 ਬੈਂਡ ਆਏ ਜੀ। ਉਹ ਕਿਉਂ ਆਏ ਹੈ ਨਾ, ਉਹ ਵੀ ਗੱਲ ਕਰਦੇ ਹਾਂ। ਤੋ ਮੈਂ ਲਿਸਨਿੰਗ ਸਪੀਕਿੰਗ ਸਾਰਾ ਕੁਛ ਕਰ ਲਿਆ। 10 ਅਕਤੂਬਰ ਦੀ ਗੱਲ ਆ। ਸੋ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ। ਸੋ ਪਹਿਲੇ ਜਿਹੜੇ 7 ਮਹੀਨੇ ਸੀ ਮੇਰੇ ਉਹ ਮਤਲਬ ਕੀਤਾ ਜਿਹੜਾ ਆਪਣਾ ਸਪੋਕਨ ਹੁੰਦੀ ਹੈ, ਸਪੋਕਨ ਇੰਗਲਿਸ਼ ਕਹਿੰਦੇ। ਅਤੇ ਇੰਸਟੀਚਿਊਟ ਵੀ ਕੋਈ ਬਹੁਤ ਵੱਡਾ ਨਹੀਂ ਸੀ ਨਾ, ਅਤੇ ਬੜੇ ਕਹਿੰਦੇ ਸੀ ਵੀ ਯਾਰ ਵੱਡੇ ਇੰਸਟੀਚਿਊਟ ਚੱਲ ਜਾ। ਸੋ ਚਲੋ ਜੀ ਕਰਕੇ ਉਹ ਮੈਂ ਪਹਿਲੀ ਵਾਰੀ ਮੇਰਾ ਦਿੱਲੀ ਪੇਪਰ ਸੀ ਨਾ, ਗਲਤੀ ਨਾਲ ਭਰ ਬੈਠਾ। ਉਹਦੀ ਪਹਿਲਾਂ ਵੀ ਗੱਲਬਾਤ ਕੀਤੀ ਜਿਵੇਂ। ਅਤੇ ਮੈਨੂੰ 4.5 ਬੈਂਡ ਆਏ। ਜਿਹੜਾ ਕੋਈ ਹੋਰ ਹੁੰਦਾ ਬੱਚਾ ਉੱਥੇ ਦਿਲ ਛੱਡ ਜਾਂਦਾ, ਮੈਨੂੰ ਵੀ ਐਂ ਸੀ ਮੈਂ ਛੱਡ ਪਰਾਂ ਯਾਰ 4.5 ਬੈਂਡ ਆਏ ਵੀ ਕਿਹੜਾ ਮੱਥਾ ਮਾਰੇ ਹੈ ਨਾ। ਕਿਉਂਕਿ ਮੇਰਾ ਸਪੀਕਿੰਗ ਦਾ ਪੇਪਰ ਕੈਂਸਲ ਹੋ ਗਿਆ। ਦੇ ਵੀ ਦਿੰਦਾ ਫਿਰ ਵੀ 5.5 ਹੀ ਆਉਂਦੇ ਜਾਂ 5 ਬੈਂਡ ਆਉਂਦੇ। ਚਲੋ 4.5 ਬੈਂਡ ਆਏ ਪਹਿਲੀ ਵਾਰੀ। ਪਰ ਉੱਥੇ ਮੈਨੂੰ ਮੋਟੀਵੇਟ ਕਰਨ ਵਾਲਾ ਇੱਕ ਬੰਦਾ ਖੜਾ ਸੀ ਪਿੱਛੇ, ਜਿਹਦਾ ਨਾਂ ਸੀ ਵਿਕਾਸ ਸ਼ਰਮਾ। ਉਹਨੇ ਮੈਨੂੰ ਇੰਨਾ ਕੁ ਮੋਟੀਵੇਟ ਕੀਤਾ, ਮੈਨੂੰ ਐਕਸਟਰਾ ਕਲਾਸਾਂ ਦਿੱਤੀਆਂ, ਘਰੇ ਬਿਠਾ ਕੇ ਘਰੇ ਲੈ ਜਾਂਦਾ ਹੈ ਨਾ ਮੈਨੂੰ, ਉੱਥੇ ਬਹਿ ਕੇ ਮੈਨੂੰ ਬੁਲਾਉਂਦਾ ਵੀ ਬੋਲ ਮੇਰੇ ਨਾਲ, ਲਿਸਨਿੰਗ ਕਰਾਉਂਦਾ ਸਾਰਾ ਦਿਨ ਹੈ ਨਾ। ਅਤੇ ਵੀ ਇੱਕ ਫਿਰ ਯਾਰੀ ਦੋਸਤੀ ਪੈ ਗਈ, ਯਾਰ ਦੋਸਤ ਮਿੱਤਰ ਵਾਲੀ ਇੱਕ ਨਾ, ਇੱਕ ਸਾਰਾ ਵਾਲਾ ਬਾਊਂਡੇਸ਼ਨ, ਸਾਰਾ ਕੁਛ ਉਹ ਉੱਥੇ ਮਿਕਸਅਪ। ਵੀ ਮੈਨੂੰ ਬੜੇ ਤਰੀਕੇ ਨਾਲ ਸਮਝਾਇਆ ਵੀ ਬੇਟਾ ਇੱਦਾਂ ਨਹੀਂ, ਇੱਦਾਂ ਹੁੰਦਾ। ਇਕੱਲੀ ਇੰਗਲਿਸ਼ ਨਹੀਂ, ਵੀ ਮੈਨੂੰ ਬਾਕੀ ਗੱਲਾਂ ਹੀ ਬਹੁਤ ਸਿਖਾਈਆਂ ਉਹਨੇ ਦੁਨੀਆ ਨੂੰ ਲੈ ਕੇ। ਕਿੱਦਾਂ ਜਿੱਦਾਂ ਅੱਜ ਮੈਂ ਬੋਲਦਾ ਨਾ ਕਿਸੇ ਸਾਹਮਣੇ, ਇੱਦਾਂ ਮੈਂ ਪਹਿਲਾਂ ਨਹੀਂ ਬੋਲਦਾ ਸੀਗਾ। ਮੈਂ ਤਾਂ ਕਿਸੇ ਨਾਲ ਇੱਕ ਬੰਦੇ ਨਾਲ ਗੱਲ ਨਹੀਂ ਹੁੰਦੀ ਸੀ। ਅਤੇ ਪ੍ਰੈਜੈਂਟੇਸ਼ਨਾਂ ਦਿਵਾਉਣੀਆਂ ਹੈ ਨਾ, ਮੂੰਹ ਜ਼ਬਾਨੀ ਕਾਪੀ ਤੋਂ ਬਿਨਾਂ ਦੇਖੇ ਬੋਲਣਾ, ਬਹੁਤ ਕੁਛ ਸਿਖਾਇਆ। ਹੌਲੀ ਹੌਲੀ ਉਹਨੇ ਮੇਰੀ ਕੰਮ ਕੀਤਾ ਵੀਕਨੈਸ 'ਤੇ। ਕਿਉਂਕਿ ਅਸਲੀ ਟੀਚਰ ਤੁਹਾਡਾ ਉਹੀ ਹੁੰਦਾ ਜਿਹੜਾ ਤੁਹਾਡਾ ਵੀਕਨੈਸ ਜਾਣਦਾ, ਉਹ ਅਸਲੀ ਤੁਹਾਡਾ ਟੀਚਰ ਹੈ ਨਾ। ਜਦੋਂ ਤੁਸੀਂ ਆਪਾਂ ਵੱਡੇ ਇੰਸਟੀਚਿਊਟ 'ਚ ਜਾਂਦੇ, ਜਿਵੇਂ ਵੱਡੇ ਹੁਣ ਸਾਰੇ ਬਠਿੰਡੇ ਈਜ਼ ਰੋਡ 'ਤੇ ਭਰੇ ਹੋਏ ਨੇ ਨਾ, ਉੱਥੇ ਬਹੁਤੇ ਟੀਚਰ ਤੁਹਾਡਾ ਨਾਮ ਨਹੀਂ ਜਾਣਦੇ ਹੋਣੇ ਹੈ ਨਾ, ਬਾਏ ਫੇਸ ਜਾਂ ਉੱਦਾਂ ਬਸ ਬੋਲਦੇ ਹੋਣਗੇ। ਸੋ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਜਦੋਂ ਬੱਚੋ ਵੀ ਵੱਡੇ ਇੰਸਟੀਚਿਊਟ ਨੇ ਉੱਥੇ ਹੀ ਜਾਣਾ ਆਪਾਂ ਨਾ, ਜਿਹਨੂੰ ਇੱਦਾਂ ਦਾ ਕੋਈ ਇਸ਼ੂ ਨਹੀਂ ਹੁੰਦਾ। ਜੇ ਤੁਸੀਂ ਘਰੇ ਪੜ੍ਹਨਾ, ਘਰੇ ਵੀ ਮਾਹੌਲ ਬਣਾ ਸਕਦੇ ਹੋ ਨਾ। ਚਲੋ ਜੀ ਉੱਥੋਂ ਪਹਿਲਾਂ 4.5 ਬੈਂਡ ਆਏ, ਫਿਰ ਦੁਬਾਰੇ ਕਰਤਾ ਸਟਾਰਟ ਹੈ ਨਾ। ਅਕਤੂਬਰ ਤੋਂ ਬਾਅਦ ਨਵੰਬਰ, ਦਸੰਬਰ, ਜਨਵਰੀ, ਫਰਵਰੀ 'ਚ ਫਿਰ ਪੇਪਰ ਦਿੱਤਾ ਜੀ। ਬੜਾ ਪੜ੍ਹਿਆ ਸੀ, ਬੜੀਆਂ ਆਸਾਂ ਸੀਗੀਆਂ ਨਾ ਮੈਨੂੰ। 5.5 ਬੈਂਡ ਆਏ। ਜਦੋਂ ਇੱਥੇ ਦੂਜੀ ਵਾਰ ਜਦੋਂ ਮੈਂ ਬੈਂਡ ਆਏ, ਮੈਂ ਕਿਹਾ ਛੱਡ ਪਰਾਂ, ਆਪਾਂ ਨਿਊਜ਼ੀਲੈਂਡ ਦਾ ਟਰਾਈ ਕਰਦੇ ਹਾਂ। 5.5 ਲੱਗ ਜਾਂਦਾ ਸੀ ਨਿਊਜ਼ੀਲੈਂਡ ਦਾ, ਅਤੇ ਆਸਟ੍ਰੇਲੀਆ ਦਾ ਵੀ ਲੱਗ ਜਾਂਦਾ ਸੀ। ਅਤੇ ਸਰ ਬੈਠਾ ਕਹਿੰਦਾ ਬੇਟਾ ਇਹ ਦੇਖ, ਕਹਿੰਦਾ ਵੀ ਤੇਰਾ ਡਰੀਮ ਕੀ ਸੀ ਨਾ। ਮੈਂ ਕਿਹਾ ਜੀ ਮੈਂ ਚਲੋ ਮੇਰਾ ਕੈਨੇਡਾ ਜਾਣ ਦਾ ਸੀ। ਕਹਿੰਦਾ ਫਿਰ ਤੂੰ ਉਹ 'ਤੇ ਹੀ ਕੰਮ ਕਰ। ਕਹਿੰਦਾ ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਮੁਲਕ ਵੀ ਮਾੜੇ ਆ, ਨਹੀਂ। ਕਹਿੰਦਾ ਤੂੰ ਇਹ 'ਤੇ ਕੰਮ ਕਰ, ਵੀ ਇਹ ਨਾ ਸੋਚੀ ਵੀ ਤੈਨੂੰ ਤੇਰੇ ਰਿਸ਼ਤੇਦਾਰ ਨੇ ਉੱਥੇ ਆਸਟ੍ਰੇਲੀਆ ਜਾਂ ਉੱਥੇ ਯਾਰ ਦੋਸਤ ਸੀਗੇ। ਕਹਿੰਦਾ ਨਹੀਂ, ਜੋ ਤੇਰੇ ਦਿਲ 'ਚ ਕਹਿੰਦਾ ਉਹ ਕਰ, ਕਦੇ ਪਛਤਾਵਾ ਨਾ ਰੱਖੀ। ਕਹਿੰਦਾ ਇੱਕ ਵਾਰੀ ਪੇਪਰ ਹੋਰ ਪੜ੍ਹ ਦੇ, ਕੱਲ੍ਹ ਨੂੰ ਇਹ ਨਾ ਕਹੀਂ ਵੀ ਯਾਰ ਮੈਂ 5.5। ਵੀ ਪਛਤਾਵਾ ਰੱਖਣਾ ਉਹ ਜ਼ਿੰਦਗੀ 'ਚ ਉਹਨਾਂ ਨੇ ਸਿਖਾਇਆ ਸੀ। ਕਹਿੰਦਾ ਪਛਤਾਵਾ ਨਾ ਰੱਖੀ। ਉਹਨੂੰ ਵੀ ਕਹਿਣਾ ਜ਼ਿੰਦਗੀ 'ਚ ਪਛਤਾਵਾ ਨਾ ਰੱਖਿਆ ਕਰੋ ਆਪਦੇ। ਸੋ ਮੇਰਾ ਕੀ ਕੰਮ ਹੁੰਦਾ ਸੀ ਇੰਗਲਿਸ਼, ਕਿਵੇਂ ਫਿਰ ਮੈਂ ਆਪਦੀ ਤੇਜ਼ ਕੀਤੀ ਨਾ, ਕਿਵੇਂ 6.5 ਬੈਂਡ ਆਏ। ਮੈਂ ਜਿੱਦਾਂ ਬੱਸ 'ਚ ਬੈਠਾ ਹੁੰਦਾ, ਬੱਸ 'ਚ ਜਿੱਦਾਂ ਮੈਂ ਆਪਦੇ ਆਪਦੇ ਆਪ ਨਾਲ ਗੱਲਾਂ ਕਰਦਾ ਵੀ ਮੈਨੂੰ ਕੋਈ ਇੰਗਲਿਸ਼ ਬੰਦਾ ਮਿਲ ਗਿਆ, ਉਹ ਮੈਨੂੰ ਆਹ ਗੱਲਾਂ ਪੁੱਛਦਾ, ਉਹਨੇ ਮੈਨੂੰ ਆਹ ਕੁਐਸਚਨ ਕੀਤਾ, ਮੈਂ ਆਹ ਆਨਸਰ ਦਿੱਤਾ ਉਹਦਾ, ਆਹ ਬਾਲਟੀ ਦੀ ਅੰਗਰੇਜ਼ੀ, ਆਹ ਕਣਕ ਦੀ ਅੰਗਰੇਜ਼ੀ, ਵੀ ਸਾਰੀਆਂ ਗੱਲਾਂ। ਮੰਨ ਲਓ ਵੀ ਖੇਤਾਂ 'ਚ ਕੋਈ ਗੋਰਾ ਆ ਗਿਆ, ਉਹ ਪੁੱਛਣ ਲੱਗ ਗਿਆ ਵੀ ਖੇਤਾਂ ਬਾਰੇ ਦੱਸਣਾ। ਇੱਦਾਂ ਦੀ ਸਿਚੁਏਸ਼ਨ ਮੈਂ ਉਹਦੇ ਮਨ 'ਚ ਹੀ ਕ੍ਰੀਏਟ ਕਰਦਾ ਰਹਿੰਦਾ। ਸਾਡੇ ਪਿੰਡ ਗੋਰਾ ਆ ਗਿਆ, ਉਹਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਉਹਨੂੰ ਪਿੰਡ ਬਾਰੇ ਦੱਸਿਆ ਇੰਗਲਿਸ਼ 'ਚ, ਉਹਨੂੰ ਆਪਦੇ ਨਾਲੇ ਤਾਂ ਮੇਰੇ ਟੌਪਿਕ ਪ੍ਰਪੇਅਰ ਹੋ ਜਾਂਦੇ। ਇੱਦਾਂ ਮੈਂ ਆਪਣੀਆਂ ਕਹਾਣੀਆਂ ਬਣਾਉਂਦਾ ਰਹਿੰਦਾ। ਵੋਕੈਬਲਰੀ ਦੇ ਕੰਮ ਕੀਤਾ ਵੀ ਆਪਦੇ ਹੈ ਨਾ, ਸ਼ਬਦਾਂ ਦੀ ਚੋਣ। ਚਲੋ ਜੀ ਉਹ ਵੀ ਹੁੰਦਾ ਰਿਹਾ। ਫਿਰ ਉਹ ਤੋਂ ਬਾਅਦ ਮੈਂ ਪਹਿਲਾ ਜਿਹੜਾ ਪੇਪਰ ਦਿੱਲੀ ਦਿੱਤਾ ਸੀ, ਦੂਜਾ ਬਠਿੰਡੇ ਦਿੱਤਾ ਸੀ, ਤੀਜਾ ਮੈਂ ਦਿੱਤਾ ਸੀ ਆਪਦਾ ਲੁਧਿਆਣੇ ਮਾਰਚ 'ਚ। ਸੋ ਦੇਖ ਲਓ ਜੀ ਲਗਭਗ ਇਹ ਸਟਾਰਟ ਹੋਇਆ ਸੀ ਅਪ੍ਰੈਲ ਦੇ ਵਿੱਚ। ਅਪ੍ਰੈਲ ਤੋਂ ਮਤਲਬ ਕਿ 1 ਸਾਲ ਵਾਂਗੂ ਲਗਭਗ ਮੈਨੂੰ ਲੱਗ ਗਿਆ ਸੀ ਨਾ ਸਾਰੇ ਕਾਸੇ ਨੂੰ। 1 ਸਾਲ ਮੈਨੂੰ ਆਇਲਟਸ 'ਤੇ ਲੱਗ ਗਈ।
ਹੁਣ ਕਈ ਬੱਚੇ ਇੱਥੇ 2-3 ਮਹੀਨੇ ਵੀ ਨਹੀਂ ਲਾਉਂਦੇ, ਕਈ ਪਹਿਲੀ ਵਾਰੀ ਛੱਡ ਜਾਂਦੇ ਪੈਰ। ਸੋ ਇਦਾਂ ਦਾ ਕੁਝ ਨਹੀਂ ਹੁੰਦਾ। ਚੰਗੇ ਟੀਚਰ ਦੀ ਚੋਣ ਕਰੋ, ਚੰਗੇ ਬੰਦੇ ਜਿਹੜੇ ਤੁਹਾਨੂੰ ਆਸੇ-ਪਾਸੇ ਨੇ, ਢਾਈ ਕਲ ਵਾਲੇ ਬੰਦਿਆਂ ਕੋਲੇ ਨਾ ਖੜੋ ਕਿਰਪਾ ਕਰਕੇ। ਅਤੇ ਘਰੇ ਵਧੀਆ ਤੁਸੀਂ ਚਲੋ ਪੰਜਾਬੀ ਬੋਲਦੇ ਆ, ਪਰ ਕੋਸ਼ਿਸ਼ ਕਰਿਆ ਕਰੋ ਆਪਦੀ ਸਿਚੁਏਸ਼ਨ, ਜਿੰਨਾ ਤੁਸੀਂ ਆਲਸ ਕਰਦੇ ਹੋ ਸਿਚੁਏਸ਼ਨ ਬਣਾਓ ਆਸੇ-ਪਾਸੇ ਵੀ ਹਾਂ ਮੇਰੇ ਆਸੇ-ਪਾਸੇ ਇੰਗਲਿਸ਼ ਹੀ ਬੋਲੀ ਜਾਵੇ। ਅਤੇ ਤਾਂ ਕਰਕੇ ਤੁਸੀਂ, ਕਿਉਂਕਿ ਤੁਸੀਂ ਡਰੀਮ ਆ ਚਲੋ ਆਉਣਾ ਤੁਸੀਂ, ਹੁਣ ਮੈਂ ਪੰਜਾਬੀ 'ਚ ਹੀ ਬੋਲਦਾ ਤਾਂ ਥੋੜ੍ਹੀ ਮੇਰਾ ਚੈਨਲ ਵੀ ਪੰਜਾਬੀ 'ਚ ਆ, ਹੈ ਨਾ। ਇਹ ਕੋਈ ਉਹ ਨਹੀਂ ਹੈਗਾ ਵੀ ਆਪਾਂ ਇੰਗਲਿਸ਼ ਨਹੀਂ ਪ੍ਰਮੋਟ ਕਰਨਾ, ਪਰ ਜੇ ਕਿਸੇ ਮੁਲਕ 'ਚ ਜਾਣਾ, ਆਪਣਾ ਕਿਸੇ ਨਾਲ ਗੱਲਬਾਤ ਕਰਨੀ, ਆਪਾਂ ਨੂੰ ਇੰਗਲਿਸ਼ ਮਸਟ ਆ। ਅਤੇ ਬੜੇ ਪੁੱਛਦਾ ਬਾਈ ਇੰਗਲਿਸ਼ ਕਿੰਨੀ ਕੁ ਜ਼ਰੂਰੀ ਹੈ ਕੈਨੇਡਾ 'ਚ, ਉਹ ਵੀ ਟੋਪਿਕ ਬਣਾਵਾਂਗੇ ਕਦੇ, ਦੱਸਾਂਗੇ ਕਿੰਨੀ ਕੁ ਜ਼ਰੂਰੀ ਹੈ। ਚਲੋ ਜੀ, ਸਰ ਨੇ ਮੇਰੇ ਹਰ ਇੱਕ ਬਰੀਕੀ 'ਤੇ ਕੰਮ ਕੀਤਾ। ਲਾਸਟ ਦਿਨਾਂ ਦੇ ਵਿੱਚ ਉਹਨਾਂ ਨੇ ਮੈਨੂੰ ਆਪਦੇ ਘਰ ਦਿਨ ਰਾਤ ਪੜ੍ਹਾਇਆ, ਹੈ ਨਾ। ਆਪਦੇ ਘਰ ਕੌਣ ਬੰਦਾ ਕਰਦਾ ਹੁੰਦਾ, ਚੁਬਾਰੇ 'ਚ ਬੈਠੇ ਰਹਿਣਾ ਅਸੀਂ, ਅਤੇ ਉੱਥੇ ਮੈਨੂੰ ਸਿਖਾਈ ਜਾਣਾ ਵੀ ਇੱਦਾਂ ਕਰ ਇਕੱਲਾ, ਹੈ ਨਾ, ਵੀ ਇੱਦਾਂ ਅਤੇ ਇਸ ਬਾਰੇ ਬੋਲ, ਆਹ ਟੋਪਿਕ ਪ੍ਰਪੇਅਰ ਕਰ, ਮੇਰੇ ਨਾਲ ਗੱਲਬਾਤ ਕਰ, ਹੋਰ ਗੱਲਾਂ। ਆਪ ਸਰ ਮੋਟੀਵੇਸ਼ਨਲ ਸਪੀਕਰ ਵੀ ਨੇ, ਹੈ ਨਾ। ਮੈਨੂੰ ਕਿਉਂਕਿ ਇਕੱਲੀ ਆਪਾਂ ਨੂੰ ਆਇਲਸ ਦੇ ਵੇਲੇ ਆਇਲਸ ਪ੍ਰਪੇਅਰ ਕਰਨ ਦੀ ਲੋੜ ਨਹੀਂ ਹੁੰਦੀ, ਆਪਾਂ ਨੂੰ ਹੋਰ ਚੀਜ਼ਾਂ ਦੀ ਬੜੀ ਲੋੜ ਹੁੰਦੀ ਹੈ। ਜਿਹੜਾ ਬੰਦਾ ਮੈਂਟਲੀ ਬੰਦੇ ਨੂੰ ਪ੍ਰਪੇਅਰ ਰਹਿਣ ਦੀ ਲੋੜ ਹੁੰਦੀ ਹੈ। ਬੰਦਾ ਜਦੋਂ 1-2 ਵਾਰੀ ਐਗਜ਼ਾਮ ਦੇ ਨਾ, ਬੰਦਾ ਢਾਈ ਕਲਾ 'ਚ ਹੋ ਜਾਂਦਾ, ਫਿਰ ਉਹ ਨਹੀਂ ਪ੍ਰੋਪਰ ਬੂਸਟ ਕਰਨ ਵਾਲਾ ਬੰਦਾ ਇੱਕ ਤੁਹਾਨੂੰ ਹੋਣਾ ਚਾਹੀਦਾ। ਸੋ ਮੈਂ ਇਹੀ ਕਹਿੰਦਾ, ਆਸਾਂ ਨਾ ਛੱਡਿਆ ਕਰੋ। ਜੇ ਮੈਂ ਉਹਨਾਂ ਦਿਨਾਂ ਵਿੱਚ ਮੈਂ ਆਪਦਾ ਪੇਪਰ ਵੀ ਕਲੀਅਰ ਕਰ ਲਿਆ ਸੀ, ਜਿਹੜਾ ਮੇਰਾ BA 'ਚੋਂ ਫੇਲ ਸੀਗਾ, ਓਬਵੀਅਸਲੀ ਹੋਣੀ ਸੀ ਨਾ। ਫਿਰ ਉਦੋਂ ਲੱਗਦਾ ਹੁੰਦਾ ਸੀ ਯਾਰ ਇੰਨਾ ਟਾਈਮ, ਹੈ ਨਾ, ਟੀਚਰਾਂ ਨੇ ਆਪਾਂ ਨੂੰ ਸਿਖਾਇਆ ਨਹੀਂ ਤਰੀਕੇ ਨਾਲ, ਬੜੇ ਰੱਟੇ ਲਾਏ, ਸਾਰੀ ਉਮਰ ਟੈਂਸ ਨਹੀਂ ਆਏ, ਫਿਰ ਕਿਵੇਂ ਆ ਗਏ ਵੀ ਸਹੀ ਤਰੀਕੇ ਨਾਲ ਸਿਖਾਉਣ ਦਾ ਫਰਕ ਹੁੰਦਾ ਨਾ। ਫਿਰ ਉਹ ਤੋਂ ਬਾਅਦ 6.5 ਬੈਂਡ ਆਏ ਜੀ ਮੈਨੂੰ, ਮੈਂ ਕੈਨੇਡਾ ਆਇਆ, ਹੈ ਨਾ। ਕੈਨੇਡਾ ਆ ਕੇ 4 ਸਾਲ ਆਪਾਂ ਨੂੰ ਇੱਥੇ ਮਤਲਬ ਕਿ ਲਿਸਨਿੰਗ ਜਾਂ ਲਿਸਨਿੰਗ ਚਲੋ ਸਪੀਕਿੰਗ ਦੋਨੇ ਚੀਜ਼ਾਂ ਦੀ ਲੋੜ ਪੈਂਦੀ ਆ। ਉਹ 6.5 ਆਉਣ ਪਿੱਛੇ ਸਰ ਦਾ ਬਹੁਤ ਵੱਡਾ ਹੱਥ ਸੀਗਾ ਨਾ। ਉਹਨਾਂ ਨੂੰ ਆਪਾਂ ਜਲਦੀ ਚੈਨਲ 'ਤੇ ਲੈ ਕੇ ਆਵਾਂਗੇ ਅਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਬੱਚਿਆਂ ਦੀ ਆਲਸ 5.5 ਰਹਿ ਜਾਂਦੇ ਹਨ ਇੱਕ 'ਚੋਂ, ਜਾਂ ਕਈ ਗੱਲਾਂ ਹੋਈਆਂ ਨੇ ਸਪੀਕਿੰਗ ਕਰਨ ਨੂੰ ਵੀ, ਜਿਹੜੇ ਜਿਨ੍ਹਾਂ ਨੂੰ ਕਈਆਂ ਨੂੰ ਆਪਾਂ ਨੂੰ ਅਜੇ ਸ਼ੁਰੂ ਨਹੀਂ ਕੀਤਾ ਸਪੀਕਿੰਗ, ਵੀ ਡਰ ਲੱਗਦਾ ਕਿੱਦਾਂ ਦਾ, ਸਾਰਾ ਗੱਲਬਾਤ ਕਰਦੇ ਰਹਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਉਹਨਾਂ ਨੂੰ ਲੈ ਕੇ ਆਈ ਤਾਂ ਜ਼ਰੂਰ ਕੌਮੈਂਟ ਕਰਿਓ, ਹੈ ਨਾ। ਮਿਲਾਵਾਂਗੇ। ਉਹ ਬੰਦੇ ਦੇ ਫੇਸ ਤੋਂ ਪਤਾ ਲੱਗ ਜਾਂਦਾ ਵੀ ਬੰਦੇ 'ਚ ਬੜਾ ਯਾਰ, ਉਹ ਕਹਿੰਦੇ ਵੀ ਚਮਕ ਆ ਨਾ ਚਿਹਰੇ 'ਤੇ, ਬੜਾ ਪੋਜ਼ੀਟਿਵ ਲੋਕਾਂ ਦੇ ਹੁੰਦੀ ਆ ਨਾ। ਤੁਸੀਂ ਉਹਨੂੰ ਮੇਰੇ ਹਰ ਚੈਨਲ ਤੋਂ ਲੱਗਦੀ ਹੋ ਪੋਜ਼ੀਟਿਵਿਟੀ ਝਲਕਦੀ ਆ। ਸੋ ਉੱਧਰੋਂ ਆਈ ਆ ਸਾਰੀ, ਉਹਨਾਂ ਤੋਂ ਮੈਂ ਸਿੱਖਿਆ, ਆਪਾਂ ਤੁਹਾਡੇ ਤੱਕ ਲੈ ਕੇ ਆਉਣੀ ਆ। ਉਹ ਤੋਂ ਬਾਅਦ ਜੀ ਆਪਾਂ ਇੱਥੇ ਕੈਨੇਡਾ ਆਏ, ਕੈਨੇਡਾ 4 ਸਾਲ ਰਹੇ, ਹੈ ਨਾ। ਉਹ ਤੋਂ ਬਾਅਦ ਮੈਂ ਆਪਦਾ ਆਰਟਸ ਦਾ ਪੇਪਰ ਫਿਰ ਦੇ ਕੇ ਆਇਆ। PR ਵੇਲੇ ਲੋੜ ਹੁੰਦੀ ਆ ਇੱਥੇ। ਇੱਕ ਇੱਥੇ ਗੱਲ ਹੋਰ ਵੀ ਆਉਂਦੀ ਆ, ਜੇ ਤੁਸੀਂ ਇੰਡੀਆ ਦੇ ਵਿੱਚ 2 ਨੰਬਰ 'ਚੋਂ ਕਰਕੇ ਆਓਗੇ ਆਇਲਸ, ਕਿਉਂਕਿ ਅੱਜ ਕੱਲ੍ਹ ਮੈਨੂੰ ਬੜੇ ਮੈਸੇਜ ਆਉਂਦੇ ਆ, ਮੈਨੂੰ ਬੜਾ ਪੁੱਛਦਾ ਵੀ 2 ਨੰਬਰ 'ਚ ਹੁੰਦਾ ਇੱਦਾਂ ਦਾ। ਜੇ ਮੰਨ ਲਓ ਤੁਸੀਂ 2 ਨੰਬਰ 'ਚ ਵੀ ਕਰਕੇ ਆਏ ਹੋ ਇੰਡੀਆ 'ਚ, ਤਾਂ ਤੁਹਾਨੂੰ ਕੈਨੇਡਾ 'ਚ ਆ ਕੇ ਆਇਲਸ ਦੇਣੀ ਪਊਗੀ। ਇੱਥੇ ਭੱਜਣ ਨਹੀਂ ਦਿੰਦੇ ਨਾ, ਕਿੰਨਾ ਕੁ ਭੱਜ ਲਓਗੇ। ਸੋ ਇਹ ਉਹਨਾਂ ਲਈ ਵੀ ਹੈਗਾ ਵੀ ਜੇ ਤੁਸੀਂ ਉੱਥੇ ਗੜਬੜ ਕਰਕੇ ਆਓਗੇ, ਇੱਥੇ ਦੇਸ਼ ਤੁਹਾਨੂੰ ਗੜਬੜ ਨਹੀਂ ਕਰਨ ਦੇਣੀ। ਸੋ ਇਹ ਗੱਲਾਂ ਧਿਆਨ ਰੱਖਿਆ ਕਰੋ। ਚਲੋ ਜੀ, ਹੁਣ ਮੈਂ ਆਇਲਸ ਦਾ ਐਗਜ਼ਾਮ ਦੇ ਕੇ ਆਇਆ, ਤੁਸੀਂ ਵੀਡੀਓ ਦੇਖ ਲਓ ਜਿੱਦਾਂ ਮੈਂ ਆਇਲਸ ਦਾ ਐਗਜ਼ਾਮ ਦੇ ਕੇ ਆਇਆ। ਉਹ ਤੋਂ ਬਾਅਦ ਦੀ ਅਗਲੀ ਤੇ ਹੁਣ ਮੈਂ ਦੱਸਦਾ ਕਿੰਨੇ ਬੈਂਡ ਆਏ ਆ। ਚਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਣਾ ਆਇਲਸ ਦਾ ਐਗਜ਼ਾਮ ਆ ਨਾ। ਜਦੋਂ ਤੱਕ ਇਹ ਵੀਡੀਓ ਤੁਹਾਡੇ ਕੋਲੇ ਪਹੁੰਚੂ ਉਦੋਂ ਤੱਕ ਤਾਂ ਮੈਂ ਰਿਜ਼ਲਟ ਆ ਜੂ। ਰਿਜ਼ਲਟ ਆ ਕੇ ਜਦੋਂ ਰਿਜ਼ਲਟ ਆਇਆ ਫਿਰ ਇਹ ਵੀਡੀਓ ਦਿਖਾਵਾਂਗੇ ਤੁਹਾਨੂੰ ਆਪਾਂ। ਅਤੇ ਪਹਿਲਾਂ ਦੱਸਦਾ ਵੀ ਆਇਲਸ ਤਾਂ ਆਪਾਂ ਨੂੰ ਲੋੜ ਇੱਥੇ PR ਵੇਲੇ ਪੈਂਦੀ ਹੁੰਦੀ ਆ। ਪ੍ਰੈਪਰੇਸ਼ਨ ਕੀਤੀ ਹੈ ਮੈਂ ਚੀਜ਼ ਦੀ, YouTube 'ਤੇ ਵੀਡੀਓ ਦੇਖਿਆ ਨੇ, ਜਾਂ ਰਮਨ ਨੇ ਮਾੜਾ ਮੋਟਾ ਮੇਰੇ 'ਤੇ ਟਾਈਮ ਲਾਇਆ ਉਹਨੂੰ ਦੇਖਣਾ, ਬਸ ਉਹਦੇ ਨੋਟਸ ਜੇ ਪਏ ਸੀ ਉਹ ਪੜ੍ਹੇ ਆ। ਬਾਹਲਾ ਨਹੀਂ ਮੈਂ ਕਹਿੰਦਾ ਮਿਹਨਤ ਕੀਤੀ, 3 ਦਿਨ ਮਿਹਨਤ ਕੀਤੀ ਸਿਰਫ। ਨਾਲ ਉਬਰ ਈਟਸ ਚਲਾਈ ਮੈਂ ਰੋਜ਼, ਨਾਲ ਮੈਂ ਸਪੀਕਿੰਗ ਸੁਣਦਾ ਰਿਹਾ, ਵੀਡੀਓ ਸੁਣਦਾ ਰਿਹਾ, ਕੰਮ ਮੈਂ ਕਰਦਾ ਰਿਹਾ। ਬਸ ਔਖਾ ਸੌਖਾ ਕੇ 3 ਦਿਨ ਪੜ੍ਹਿਆ, 4-4 ਘੰਟੇ, 2-2 ਘੰਟੇ, 3 ਦਿਨ ਇੱਦਾਂ। ਹੁਣ ਰਿਜ਼ਲਟ ਦੱਸੋ ਜੀ ਕੀ ਬਣੂਗਾ ਨਾ। ਸਪੀਕਿੰਗ 'ਚ ਕਿਊ ਕਾਰਡ ਆਇਆ ਸੀ, ਡਿਸਕਰਾਈਬ ਅ ਪਰਸਨ, ਡਿਸਕਰਾਈਬ ਸਿਚੁਏਸ਼ਨ ਵੈਨ ਯੂ ਗਿਵ ਐਡਵਾਈਸ ਟੂ ਸਮਵਨ, ਹੈ ਨਾ। ਅਤੇ ਇੰਗਲਿਸ਼ ਮੇਰੀ ਗੁੱਡ ਆ, ਮੈਂ ਬਲੌਗਾਂ 'ਚ ਨਹੀਂ ਬੋਲਦਾ, ਉਦੋਂ ਦਾ ਮੈਂ ਦੇਖਣ ਲਈ ਬਾਹਲੀ ਦੇਸੀ ਜੀ ਬੋਲਦਾ। ਪਰ ਮੈਂ ਜਦੋਂ ਲੋੜ ਪੈਂਦੀ ਉਹਦੀ ਬੋਲਦਾ ਹੁੰਦਾ, ਮੈਂ ਬਿਨਾਂ ਗੱਲ ਤੋਂ ਨਹੀਂ ਬੋਲਦਾ। ਵੀ ਲੋੜ ਪੈਂਦੀ ਉੱਥੇ ਹੀ ਬੋਲਣੀ, ਹੋਰ ਕੀ ਬੋਲਣਾ ਆਪਾਂ, ਪਤਾ ਹੀ ਹੈ ਇੰਗਲਿਸ਼ ਲੈਂਗੁਏਜ ਆ, ਦੈਟਸ ਇਟ, ਹੈ ਨਾ। ਮੈਂ ਸ਼ੋਅ ਅਪ ਕਰਨ ਲਈ ਥੋੜ੍ਹੀ ਬੋਲੂੰਗਾ। ਅਤੇ ਬਾਕੀ ਆਪਣਾ ਸਟਾਈਲ ਆ ਸਾਰਾ ਦਾ। ਮੈਨੂੰ ਪੰਜਾਬੀ ਵਧੀਆ ਲੱਗਦੀ ਆ ਤਾਂ ਕਰਕੇ। ਸੋ ਇੰਗਲਿਸ਼ ਗੁੱਡ ਆ। ਅਤੇ ਪਰ ਰਾਈਟਿੰਗ ਬਹੁਤ ਟਾਈਮ ਹੋ ਗਿਆ ਛੱਡੀ ਨੂੰ, ਉਹਦੀ ਕੀਤੀ ਸੀ। ਰੀਡਿੰਗ ਨਹੀਂ ਪੜ੍ਹਦੇ ਇੱਥੇ, 3 ਸਾਲ ਹੋ ਗਏ ਕੈਨੇਡਾ ਇਹਨੂੰ। ਲਿਸਨਿੰਗ ਚਲੋ ਲਿਸਨਿੰਗ ਗੁੱਡ ਆ ਨਾ, 2 ਚੀਜ਼ਾਂ ਵਧੀਆ ਨੇ। ਬਾਕੀ ਚਲੋ ਜੀ, ਵੀਡੀਓ ਵੱਡੀ ਨਹੀਂ ਕਰਨੀ, ਹੁਣ ਦੇਖਦੇ ਹਾਂ ਕੀ ਬਣਦਾ, ਫਿਰ ਬਾਅਦ 'ਚ ਕਰਦੇ ਹਾਂ ਗੱਲਬਾਤ। ਸੋ ਲਓ ਵੀ ਮਿੱਤਰੋ, ਰਾਤ ਹੋ ਗਈ ਨਾ। ਪੇਪਰ ਦੇ ਆਏ ਯਾਰ 4 ਸਾਲਾਂ ਬਾਅਦ, 4.5 ਸਾਲਾਂ ਬਾਅਦ ਦੁਬਾਰਾ ਆਈਲੈਟਸ 'ਚ ਬਹਿ ਕੇ ਹੋਰ ਉਂਝ ਲੱਗਿਆ। ਲਿਸਨਿੰਗ ਵਧੀਆ ਹੋਈ, ਕਹਿ ਸਕਦੇ ਹਾਂ ਵਧੀਆ ਹੋਈ ਆ ਨਾ। 6 ਬੈਂਡ ਆ ਜਾਣਗੇ ਆਰਾਮ ਨਾਲ, 6 ਕਹਿ ਸਕਦੇ ਹਾਂ। ਰੀਡਿੰਗ 'ਚੋਂ ਵੀ 6 ਜਾਂ 5.5, ਕਿਉਂਕਿ ਇਹਦੇ 25-26 ਦੇ ਜਾ ਕੇ ਬਣਦੇ ਨੇ 6। ਬਾਕੀ ਰਾਈਟਿੰਗ ਵੀ ਸੌਖੀ ਸੀ। ਹੁਣ ਰਿਜ਼ਲਟ ਦੇਖਿਓ ਕੀ ਬਣਦਾ। ਠੰਡ ਲੱਗੀ ਜਾਂਦੀ। ਚੰਗਾ ਮਿੱਤਰ, ਦੇਖਦੇ ਹਾਂ ਕੀ ਬਣਦਾ ਫਿਰ, ਕਿੰਨੇ ਕੁ ਬੈਂਡ ਆਉਂਦੇ ਹਨ।
ਸੋ ਹਾਂਜੀ ਤੁਸੀਂ ਦੇਖ ਲਈ ਵੀਡੀਓ। ਹੁਣ ਇੱਥੇ ਇੱਕ ਗੱਲ ਇਹ ਵੀ ਆ, ਜਿਹੜੇ ਮੈਂ ਇਹ ਆਇਲਸ ਦੇ ਕੇ ਆਇਆ ਇਹ ਮੈਂ 3 ਦਿਨ ਪੜ੍ਹਿਆ ਸੀ। ਹੈ ਨਾ, ਹਾਂ ਮੈਂ ਭਾਈ ਰਾਮਨ ਨੇ ਪੜ੍ਹਾਇਆ ਸੀ ਆਪਾਂ ਨੂੰ, ਅਤੇ ਮੈਂ ਸਰ ਨੂੰ ਨਹੀਂ ਦੱਸਿਆ ਸੀ, ਅਤੇ ਮੈਂ ਚਾਹੁੰਦਾ ਸੀ ਉਹਨਾਂ ਨੂੰ ਜਦੋਂ ਬੈਂਡ ਆ ਗਏ। ਸੋ ਮੇਰੇ ਜੀ ਉਹ ਵੀ ਕਹਿ ਸਕਦੇ ਹਾਂ ਰੀਡਿੰਗ 'ਚੋਂ 5.5 ਆਏ ਨੇ। ਹਾਂ 4 ਡੇਜ਼, ਹਾਂ 4 ਦਿਨਾਂ ਦੇ ਵਿੱਚ 4 ਦਿਨ ਪੜ੍ਹੇ ਅਸੀਂ। ਇੱਥੇ ਇਹ ਨਹੀਂ ਹੈਗਾ ਵੀ ਮੇਰੇ ਬੈਂਡ ਘੱਟ ਆਏ ਨੇ ਨਾ, ਇੱਥੇ ਇਹ ਜ਼ਰੂਰੀ ਆ ਵੀ ਮੈਂ ਪੜ੍ਹਿਆ ਸਿਰਫ ਸਪੀਕਿੰਗ 4 ਦਿਨ ਕੀਤੀ ਆ, ਲਿਸਨਿੰਗ ਚਲੋ, ਰੀਡਿੰਗ ਘੱਟੋ ਘੱਟ ਬੰਦਾ ਇੱਥੇ ਵੀ ਟਰੱਕ ਚਲਾਉਣਾ ਸੀ, ਰੀਡਿੰਗ ਦੀ ਲੋੜ ਹੀ ਨਹੀਂ ਪਈ ਸੀ, ਨਾ ਰਾਈਟਿੰਗ ਦੀ ਲੋੜ ਪਈ ਸੀ ਕਦੇ ਨਾ। ਸੋ ਓਵਰਆਲ ਮੇਰੇ 6 ਬੈਂਡ ਆਏ ਨੇ, ਜਿਨ੍ਹਾਂ ਵਿੱਚੋਂ ਰੀਡਿੰਗ 'ਚੋਂ 5.5, ਬਾਕੀ 6। ਠੀਕ ਆ ਜੀ। TRF ਹਜੇ ਆਇਆ ਨਹੀਂ, ਤੁਹਾਨੂੰ ਫੋਟੋ ਪਾ ਦਿੰਦਾ ਨਾਲ, ਹਜੇ ਤੱਕ ਪਹੁੰਚਿਆ ਨਹੀਂ ਘਰੇ, ਜੇ PR ਲਾਉਣ ਤੋਂ ਲੇਟ ਹੋਈ ਜਾਂਦੇ ਆ। ਅਤੇ TRF ਨੂੰ ਕਿੰਨੇ ਦਿਨ ਹੋ ਗਏ ਰਾਮਨ? ਵੈਸੇ 7 ਦਿਨਾਂ ਦੇ ਵਿੱਚ ਆ ਜਾਂਦਾ TRF, ਪਰ ਲਗਭਗ 19 ਦਿਨ ਹੋ ਗਏ। ਹਾਂ 19 ਤਰੀਕ ਆ ਨਾ ਅੱਜ। ਸੋ ਇੰਨਾ ਲੇਟ ਹੋ ਗਿਆ ਕੋਵਿਡ ਕਰਕੇ, ਸਾਰਾ ਕੁਝ ਲੇਟ ਆ ਹੈ ਨਾ। ਕਿੱਦਾਂ ਆ ਗਏ ਬੈਂਡ ਇਹ? ਕਿਉਂਕਿ ਉਦੋਂ ਸਾਲ ਪੜ੍ਹ ਕੇ 6.5 ਬੈਂਡ ਜ਼ੋਰ ਲਾ ਕੇ ਆਏ। ਜਰਨਲ ਦੀ ਸੌਖੀ ਨਹੀਂ ਹੁੰਦੀ ਇੰਨੀ ਇੰਗਲਿਸ਼, ਬੜੀ ਕੰਪਲੀਕੇਟਡ ਜਿਹੜੀ ਆਇਲਸ ਹੁੰਦੀ ਹੈ, ਬੜੀ ਕੰਪਲੀਕੇਟਡ ਜੀ ਬਣਾ ਕੇ ਦਿੰਦੇ ਨੇ। ਠੀਕ ਆ, ਰਾਈਟਿੰਗ ਸੌਖੀ ਹੁੰਦੀ ਆ ਨਾ ਕਿਤੇ ਨਾ ਕਿਤੇ, ਅਤੇ ਲਿਸਨਿੰਗ ਚਲੋ ਸੇਮ ਹੁੰਦੀਆਂ ਨੇ, ਸਪੀਕਿੰਗ ਵੀ ਚਲੋ ਮਤਲਬ ਕਿ ਉਨੀ ਔਖੀ ਹੁੰਦੀ, ਪਰ ਵਧੀਆ 6 ਬੈਂਡ ਆ ਗਏ ਆਪਾਂ ਨੂੰ। ਅਤੇ ਜਿਹੜੀ ਰੀਡਿੰਗ ਬੜੇ ਵੱਡੇ ਪੈਰੇ ਹੁੰਦੇ ਨੇ, ਅਤੇ ਇਹਦੇ ਜਿਹੜੇ ਬੈਂਡ ਹੁੰਦੇ ਆ ਗਾਹਾਂ ਜਾ ਕੇ ਬਣਦੇ ਨੇ ਨਾ, 32 ਤੇ ਜਾ ਕੇ 5.5। ਚਲੋ ਜੀ ਵਧੀਆ ਬੈਂਡ ਆਏ ਨੇ, ਮੈਨੂੰ ਬਹੁਤ ਮਾਣ ਆ ਵੀ ਮੈਂ 3 ਦਿਨ ਪੜ੍ਹ ਕੇ 6 ਬੈਂਡ ਲੈ ਗਿਆ ਹੈ ਨਾ। ਜੇ ਮੈਂ ਸ਼ਾਇਦ ਕਿਉਂਕਿ ਮੌਕੇ 'ਤੇ ਐਗਜ਼ਾਮ ਦੇਣਾ ਪੈਣਾ, ਇਹਦੀ ਸਟੋਰੀ PR ਹੋ ਕੇ ਦੱਸਾਂਗੇ ਵੀ ਕਿਉਂ ਮੌਕੇ 'ਤੇ ਦੇਣਾ ਪੈ ਗਿਆ, ਨਹੀਂ ਦੇਣਾ ਨਹੀਂ ਸੀ ਐਗਜ਼ਾਮ ਆਪਾਂ। 6 ਬੈਂਡ ਆਏ ਨੇ ਜੀ ਹੁਣ ਮੈਨੂੰ। ਸੋ ਆਇਲਸ ਜਿਹੜਾ ਕਰੈਕ ਕਰਨ ਦਾ ਜਿਹੜਾ ਸਭ ਤੋਂ ਵੱਡਾ ਮੈਥਡ ਹੁੰਦਾ, ਇੱਕ ਚੰਗਾ ਬੰਦਾ ਲੱਭੋ ਜਿਹੜਾ ਤੁਹਾਨੂੰ ਦੱਸ ਸਕੇ ਵੀ ਬੇਟਾ ਇੱਦਾਂ ਨਹੀਂ ਇੱਦਾਂ ਕੰਮ ਕਰ ਸਕਦਾ। ਜਿਹੜਾ ਤੁਹਾਡਾ ਟੀਚਰ ਆ, ਤੁਹਾਡਾ ਬ੍ਰਦਰ ਆ, ਜੇ ਤੁਸੀਂ ਉਹ ਤੁਹਾਨੂੰ ਨਹੀਂ ਮਿਲਦਾ ਤਾਂ ਆਪਦੇ ਆਪ 'ਤੇ ਕੰਮ ਕਰੋ, ਆਪਦੇ ਆਪ ਦੀ ਆਵਾਜ਼ ਰਿਕਾਰਡ ਕਰੋ ਹੈ ਨਾ। ਜਦੋਂ ਸਪੀਕਿੰਗ ਕਰਦੇ ਹੋ ਉਹ ਰਿਕਾਰਡ ਕਰਕੇ ਸੁਣੋ, ਫਿਰ ਤੁਹਾਨੂੰ ਪਤਾ ਲੱਗੂ ਕਿੰਨੇ ਕੁ ਦਮ ਆ ਤੁਹਾਡੇ 'ਚ। ਮੈਂ ਵੀ ਇਹ ਕਰਦਾ ਨਾ, ਆਪਾਂ ਉਹਦਾ ਨਾ ਵੀ ਇੰਗਲਿਸ਼ ਬੋਲਦੇ ਹਾਂ, ਜਦੋਂ ਰਿਕਾਰਡ ਕਰਕੇ ਸੁਣਦੇ ਨਾ ਕੱਖ ਵੀ ਨਹੀਂ ਹੁੰਦਾ। ਲਿਸਨਿੰਗ ਸੁਣੋ, ਫਿਲਮਾਂ ਦੇਖੋ ਇੰਗਲਿਸ਼ 'ਚ, ਨੈਟਫਲਿਕਸ ਇੰਗਲਿਸ਼ 'ਚ ਦੇਖੋ। ਮੈਂ ਇੰਗਲਿਸ਼ 'ਚ ਦੇਖਦਾ, ਮੈਨੂੰ ਇੰਗਲਿਸ਼ 'ਚ ਹੀ ਵਧੀਆ ਲੱਗਦਾ, ਉਸੇ ਕਾਰਨ ਕਰਕੇ ਮੈਨੂੰ ਲਿਸਨਿੰਗ 'ਚ 6 ਬੈਂਡ ਆਏ ਨਾ। ਅਤੇ ਮੈਂ ਅਕਸਰ ਰਾਮਨ ਨੂੰ ਜਮਾਂ ਨਹੀਂ ਚੰਗੀ ਲੱਗਦੀ ਇੰਗਲਿਸ਼ 'ਚ ਵੀਡੀਓ ਦੇਖਣੀ, ਜਿਹੜੀ ਅਸੀਂ ਮਤਲਬ ਕਿ ਨੈਟਫਲਿਕਸ 'ਤੇ ਮੂਵੀ ਦਾ ਹਿੰਦੀ ਕਰਕੇ ਦੇ ਦੀ ਆ, ਫਿਰ ਸਬ ਟਾਈਟਲ ਪੜ੍ਹਦੀ ਆ। ਮੇਰੀ ਇੰਨੀ ਕਿ ਜਿੱਦਾਂ ਮੈਂ ਸਬ ਟਾਈਟਲ ਨਹੀਂ ਪੜ੍ਹਦਾ, ਕਿਉਂਕਿ ਬੰਦੇ ਦੀ ਉਹੋ ਜਿਹੀ ਹੋ ਜਾਂਦੀ ਆ। ਤੁਸੀਂ ਆਦਤ ਪਾਓ ਕੰਨਾਂ ਨੂੰ ਇੰਗਲਿਸ਼ ਸੁਣਨ ਦੀ, ਫਿਲਮਾਂ ਦੇਖੋ, ਫਿਲਮਾਂ ਤਾਂ ਆਪਾਂ ਹਿੰਦੀ 'ਚ ਸੁਣਦੇ ਹਾਂ ਨਾ ਰਾਈਟ। ਤੁਸੀਂ ਸਪੀਕਿੰਗ ਕਰੋ, ਇੱਕ ਦੂਜੇ ਨਾਲ ਬੋਲੋ ਹੈ ਨਾ, ਫੋਨ 'ਤੇ ਕੋਈ ਦੋਸਤ ਲੱਭੋ ਜਿਹੜਾ। ਬਾਕੀ ਤੁਸੀਂ ਕੈਂਬਲੀ ਐਪ ਡਾਊਨਲੋਡ ਕਰ ਲਓ, ਸਪੋਂਸਰਡ ਨਹੀਂ ਹੈਗੀ ਵੀਡੀਓ। ਕੈਂਬਲੀ ਐਪ ਹੁੰਦੀ ਹੈ ਜੀ, ਕੈਂਬਲੀ ਲਿੰਕ ਦੇਊਂਗਾ, ਤੁਹਾਨੂੰ ਪੇ ਕਰਨਾ ਪੈਂਦਾ। ਉਹਦੇ ਵਿੱਚ ਵੱਖ ਦੇਸ਼ਾਂ 'ਚ ਬੈਠੇ ਹੁੰਦੇ ਨੇ ਟੀਚਰ, ਤੁਸੀਂ ਆਪਦੇ ਪਸੰਦ ਦੇ ਟੀਚਰ ਵੀ ਚੁਣ ਸਕਦੇ ਹੋ, ਉਹਨਾਂ ਨਾਲ ਤੁਸੀਂ ਇੰਗਲਿਸ਼ 'ਚ ਗੱਲਬਾਤ ਕਰ ਸਕਦੇ ਹੋ। ਸਭ ਤੋਂ ਬੈਸਟ ਐਪ ਆ। ਤੁਸੀਂ YouTube 'ਤੇ ਵੀਡੀਓ ਦੇਖ ਸਕਦੇ ਹੋ ਕੈਂਬਲੀ ਐਪ ਬਾਰੇ ਵੀ ਕਿੱਦਾਂ ਹੁੰਦਾ। ਸੋ ਬਹੁਤ ਵਧੀਆ ਐਪ ਆ। ਮੈਂ ਇੱਕ ਦਿਨ ਹੀ ਕੀਤੀ ਸੀ ਡਾਊਨਲੋਡ, ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਬਾਕੀ ਤੁਹਾਨੂੰ ਮੈਂ 2 ਚੈਨਲ ਦੱਸੂੰਗਾ ਜਿਹੜੇ ਕਿ ਤੁਹਾਨੂੰ ਇੰਗਲਿਸ਼ ਤੁਹਾਡੀ ਪ੍ਰਪੇਅਰ ਕਰਨ 'ਚ ਤੁਹਾਡੀ ਹੈਲਪ ਕਰ ਸਕਦੇ ਆ। ਪਹਿਲਾ ਹੈਗਾ ਜੀ ਕੀਥ ਇੰਗਲਿਸ਼ ਨਾ, ਜਿਹੜਾ ਕੀਥ ਉਹ ਬਾਪੂ ਆਪਣਾ ਹੈ, ਹਾਂ ਬਾਪੂ ਬਜ਼ੁਰਗ ਬੰਦਾ ਨਾ, ਉਹਦੇ ਕਰਕੇ ਮੈਨੂੰ 6 ਬੈਂਡ ਆਏ ਆ ਸਪੀਕਿੰਗ 'ਚੋਂ ਭਾਈ, ਉਹ ਇੰਨੀ ਸੋਹਣੀ ਸਿਖਾਉਂਦਾ ਨਾ। ਅਤੇ ਇੱਕ ਹੈਗੀ ਆ ਲਿਜ਼, 7 ਰਹਿ ਗਈ। ਇੱਕ ਹੈਗੀ ਲਿਜ ਦਾ ਚੈਨਲ ਬਣਦਾ, ਪਰ ਉਹਦੀਆਂ ਵੀਡੀਓ ਪਈਆਂ ਨੇ ਨਾ ਬਹੁਤ ਸੋਹਣੀਆਂ, ਦੋਨੇ ਹੀ ਵਧੀਆ ਨੇ। ਕੀਥ ਹੈਗਾ ਜੀ ਆਪਣਾ ਬੰਦਾ, ਅਤੇ ਲਿਜ ਹੈਗੀ ਕੁੜੀ। ਜਿਨ੍ਹਾਂ ਨੂੰ ਚੰਗਾ ਲੱਗਦਾ ਸੁਣ ਲਿਓ, ਬੜੇ ਸੋਹਣੇ ਚੈਨਲ ਨੇ। ਆਪਦੇ ਦੋਸਤਾਂ ਤੱਕ ਵੀ ਸ਼ੇਅਰ ਕਰਿਓ ਵੀਡੀਓਜ਼ ਨਾ ਉਹਨਾਂ ਦੀਆਂ, ਉਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜੇ ਕਰਨਾ, ਉਹਨਾਂ ਕਿਹੜਾ ਸੁਣਨਾ ਆਪਾਂ ਨੂੰ। ਅਤੇ ਸਬ ਟਾਈਟਲ ਮੈਂ ਹੁਣ ਮੇਰੇ ਹਰ ਇੱਕ ਵੀਡੀਓ 'ਚ ਆਉਣਗੇ, ਤਾਂ ਕਿ ਹੋਰ ਵੀਰਾਂ ਦੀ ਵੀ ਹੈਲਪ ਹੋ ਜਾਏ ਜਿਹੜੇ ਕਿ ਸਾਊਥ ਇੰਡੀਅਨ ਨੇ। ਮੋਸਟਲੀ ਆਪਣੀ ਪੰਜਾਬੀ ਨਹੀਂ ਅੰਡਰਸਟੈਂਡ ਹੁੰਦੀ, ਜਾਂ ਕਈ ਬੰਦੇ ਪੰਜਾਬੀ ਉਨੀ ਅੰਡਰਸਟੈਂਡ ਨਹੀਂ ਕਰ ਸਕਦੇ। ਸੋ ਆਪਾਂ ਉਹਨਾਂ ਤੁਹਾਡੇ ਲਈ ਉਪਰਾਲਾ ਕੀਤਾ ਵੀ ਤੁਹਾਨੂੰ ਸਬ ਟਾਈਟਲ ਪਾਵਾਂ। ਦੱਸਿਓ ਕਿੱਦਾਂ ਦਾ ਲੱਗਿਆ। ਮੇਨ ਸੀਗਾ ਤੁਹਾਨੂੰ ਇਹੀ ਦੱਸਣਾ ਵੀ ਇੱਕ ਤਾਂ ਆਪਦੀ ਆਸ ਨਾ ਛੱਡਿਆ ਕਰੋ, ਨੰਬਰ 2 'ਤੇ ਮਾਹੌਲ ਬਣਾਓ ਆਪਦੇ ਆਸੇ ਪਾਸੇ, ਜਿੰਨਾ ਜੇਕਰ ਮਾਹੌਲ ਨਹੀਂ ਬਣਾਉਂਦੇ ਇੰਗਲਿਸ਼ ਨਹੀਂ ਆਉਣੀ। ਨੰਬਰ 3 ਇੱਕ ਗੁਰੂ ਦੀ ਚੋਣ ਕਰੋ ਜਿਹੜਾ ਤੁਹਾਨੂੰ ਸਿੱਧੇ ਰਾਹ ਪਾ ਸਕੇ, ਕੋਈ ਵੀ ਹੋ ਸਕਦਾ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਹਾਂਜੀ ਹਾਂ, ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸ਼ੁਕਰੀਆ ਜੀ।